हाँ जी हेलो फ्रेंड्स, अज असीं साई आर्ट बटाला ते आए हुए हैं। असीं इन्हां कोलों यह स्प्रे पेंट बहुत वधिया क्वालिटी दे हैं। असीं अपने जिहड़ी है बाइक कार किसी भी तरह का व्हीकल होवे उहदे पर जो पेंट खराब आ तो असीं उहनूं मॉडिफाई कर सकते हैं। ये बहुत जल्दी सफाई हो जाती है और बहुत वधिया रिजल्ट आउंदा है। तो असीं जानते हैं साई भाजी कोलों इन्हां दे बारे की विचार है। भाई ये पेंट की क्वालिटी बहुत वधिया वा। कोई भी पेंट साडी ले लो, अगर ताड़ी गड्डी ते कोई खरोच लगी हुई है उत्थे तुसीं स्प्रे पेंट कर सकते हो। स्प्रे पेंट तो बाद वो दिखेगा नहीं तो ताड़ी गड्डी जितना हैगी सी पहला उतना ही रहेगी। सारियां वक्री वक्री क्वालिटियां वा। इन्हां दी क्वालिटियां भाई क्वालिटी च की हुंदा, ब्लैक कलर जो भी चलदा वा, क्लब ऑरेंज कलर च आंदा वा। हर तरह दा मतलब क्लब कंपनी हुंदी है, मतलब अपनी कंपनी अपना रंग बनाउंदी है। कोई ये नहीं होएगा ब्लैक को कलर होएगा इतना ही जिस तरह आंदा वा उतना ही देखीदा। ग्रीन कलर ये कंपनी का होएगा, क्लब का ऑरेंज कलर जाएगा, मैट ਜਾਂ 39 नंबर ਉਹ ਕਿਉਂ ਯੂਵੀ ਦੇ ਮੰਨ ਲਓ ਜਿਸ ਤਰ੍ਹਾਂ ਬਾਈਕ ਗੱਡੀ ਦਾ ਸਕ੍ਰੈਚ ਪਈ ਹੈ ਕਿਤੇ ਵੀ, ਜਿੱਦਾਂ ਗੱਡੀ ਦਾ ਬੋਨਟ ਖਰਾਬ ਹੋ ਗਿਆ ਉਹਨਾਂ ਉੱਪਰ ਅਸੀਂ ਬਲੈਕ ਮੈਟ ਕਰ ਸਕਦੇ ਹਾਂ ਤੇ ਉਹਦਾ ਰਿਜ਼ਲਟ ਕੀ ਹੈ? ਕਿੰਨਾ ਰਿਜ਼ਲਟ ਭਾਈ ਬਹੁਤ ਵਧੀਆ ਆਏਗਾ। ਕੁਝ ਕਸਟਮਰ ਕਹਿੰਦੇ ਆ ਵੀ ਇਹ ਪਿੰਡ ਜਲਦੀ ਉਤਰ ਜਾਂਦੇ ਆ, ਉਹ ਪੈਟਰੋਲ ਲੱਗੇ ਤੇਲ ਲੱਗੇ ਉਤਰਦੇ ਆ ਕਿ ਵੈਸੇ ਨਹੀਂ ਪੈਟਰੋਲ ਲੱਗ ਕੇ ਨਹੀਂ ਉਤਰਦਾ, ਉਸ ਤਰ੍ਹਾਂ ਅਦਰਵਾਈਜ਼ ਨਹੀਂ ਉਤਰਦਾ। ਜੇ ਆਪਾਂ ਆਪਣੀ ਗੱਡੀ ਦੇ ਸਪਰੇ ਪੇਂਟ ਮਾਰਦੇ ਆ, ਬੰਪਰ ਤੇ ਮਾਰਦੇ ਆ ਤੇ ਮਤਲਬ ਉਹ ਬੰਪਰ ਗੱਡੀ ਦਾ ਖਰਾਬ ਆ, ਐਵਰੇਜ ਬੋਰਡ ਅਸੀਂ ਕਿਤੇ ਜਾਣਾ ਹੈਗਾ ਤੇ ਅਸੀਂ ਉਹਨੂੰ 5 ਮਿੰਟ 10 ਮਿੰਟ ਨੂੰ ਬਹੁਤ ਵਧੀਆ ਰਿਸਪੌਂਸ ਮਿਲੇਗਾ। ਅਗਰ ਤੁਸੀਂ ਕਿਤੇ ਜਾਣਾ ਹੋਵੇਗਾ, ਗੱਡੀ ਨੂੰ ਖਰੋਚ ਆਈ ਹੋਈ ਆ, ਉਸ ਵੇਲੇ ਵੀ ਸਪਰੇ ਪੇਂਟ ਕਰ ਸਕਦੇ ਹੋ। 15 ਤੋਂ 20 ਮਿੰਟ ਲੱਗੇ ਜਾਂਦੇ ਸੁੱਕਣ ਤੇ। ਉਸ ਤੋਂ ਬਾਅਦ ਐਂਡ ਸਪੋਰਟ ਪਲਦੀ ਗੱਡੀ ਜਿਸ ਤਰ੍ਹਾਂ ਪਹਿਲਾਂ ਸੀ ਉਸ ਤਰ੍ਹਾਂ ਹੀ ਹੋ ਜਾਏਗੀ। ਕਿਤੇ ਫੰਕਸ਼ਨ ਅਟੈਂਡ ਕਰਨਾ ਹੋਵੇ ਤਾਂ ਬਹੁਤ ਵਧੀਆ ਚੀਜ਼ ਹੈ, ਮਗਰ ਐਂਡ ਸਪੋਰਟ ਸੁੱਕ ਜਾਂਦਾ ਹੈ। ਜਿਹੜਾ 39 ਨੰਬਰ ਬਲੈਕ ਹੈ ਇਹ ਕੀ ਆ ਤੇ ਮੈਟ ਜਿਹੜਾ ਭਾਜੀ 39 ਨੰਬਰ ਹੁੰਦਾ ਜਿੱਦਾਂ ਚਮਕ ਹੁੰਦੀ ਆ ਤੇ ਮੈਟ ਹੁੰਦਾ ਜਿੱਦਾਂ ਡਲ ਹੁੰਦਾ ਵਾ, ਜਿੱਦਾਂ ਡਲ ਹੁੰਦੀ ਨਾ ਮੈਟ ਉਸ ਤਰ੍ਹਾਂ ਹੁੰਦਾ। 4 ਨੰਬਰ ਦਾ ਹੁੰਦਾ ਭਾਜੀ ਮੈਟ ਤੇ 39 ਨੰਬਰ ਹੁੰਦਾ ਚਮਕ। 4 ਨੰਬਰ ਮੈਟ, 39 ਨੰਬਰ ਚਮਕ। ਕਿਸੇ ਵੀ ਵਾਹਨ ਨੂੰ ਤੁਸੀਂ ਮਾਰ ਸਕਦੇ ਹੋ, ਈਵਨ ਕਾਰ ਤੁਹਾਡੀ ਕੋਈ ਫ੍ਰਿਜ ਹੈ, ਕੂਲਰ ਹੈ, ਕੋਈ ਵੀ ਤਰ੍ਹਾਂ ਦੀ ਕੋਈ ਚੀਜ਼ ਦਾ ਉਹਨੂੰ ਮਾਰ ਸਕਦੇ ਹੋ। ਕਰੀਮ ਵਾਈਟ ਆਫ ਵਾਈਟ ਹਾਂਜੀ ਆਫ ਵਾਈਟ ਕਲਰ ਵਾਲੀ ਜਿੱਦਾਂ ਐਲੂਮੀਨੀਅਮ ਦੀ ਫਿਟਿੰਗ ਤੁਸੀਂ ਕਰਾਉਂਦੇ ਹੋ, ਕੋਈ ਸਕ੍ਰੈਚ ਵਗੈਰਾ ਪੈ ਜਾਂਦਾ ਵਾ, ਜਾਂ ਘਰ ਕੋਈ ਪੀਵੀਸੀ ਹੁੰਦੀ ਹੈ ਜਾਂ ਕੋਈ ਵੀ ਮਸ਼ੀਨ ਜਾਂ ਕੋਈ ਵਾਹਨ ਹੈ ਤੁਹਾਡਾ ਕਰੀਮ ਕਲਰ ਦਾ, ਉੱਥੇ ਨਹੀਂ ਹੁੰਦਾ ਉਹਦਾ ਐਂਡ ਦੀ ਸਪੋਰਟ ਤੁਸੀਂ ਪੇਂਟ ਲੈ ਕੇ ਜਾ ਸਕਦੇ ਹੋ ਮੇਰੇ ਕੋਲ। ਹਾਂਜੀ ਫਰੈਂਡਸ, ਤੁਸੀਂ ਦੇਖਿਆ ਕਿ ਭਾਜੀ ਨੇ ਬੜੇ ਤਰੀਕੇ ਨਾਲ ਦੱਸਿਆ ਵੀ ਜਿਹੜੇ ਪੇਂਟ ਆ ਕਿਸ ਕੰਪਨੀ ਦੇ ਆ ਤੇ ਕਿਸ ਕੰਮ ਵਾਸਤੇ ਕੰਮ ਆਉਂਦੇ ਆ। ਤੇ ਅਸੀਂ ਆਪਣਾ ਬਹੁਤ ਹੀ ਜਲਦੀ ਜਿਹੜੇ ਸਾਡੇ ਬਾਈਕ ਆ ਗੱਡੀ ਆ ਕਿਤੇ ਵੀ ਸਕ੍ਰੈਚ ਪਏ ਆ ਅਸੀਂ ਉਹਨੂੰ ਬਹੁਤ ਜਲਦੀ ਕਵਰ ਕਰ ਸਕਦੇ।